अम्मा तीन दिन हो गए असा रोटी नहीं खादी नी अम्मा अज साडा बाप हुंदा असी भुखियां ना रहिंदियां अम्मा किस तरह का साडा गवांडी है इन्नी लोकां नूं खाना खवाया सो अम्मा सानू इन रोटी नहीं दिती मां बोल के कहन लगी पुत्र चुप करो ये मजूसी है कोई मुसलमान हुंदा जिहनूं पता लगदा साडे घराने दी शान की है आंदा जदों मेरे कन्नां विच आवाज आई मैं खबर आम भावें कलमा भी उबड़िया पर खानदान बड़े या लाई कहंदे ने मैं रोटी भी नहीं लई मैं कपड़े भी नहीं लए जिस वेले मैं दरवाजा खटखटाया उन्हां दी मां कहंदी ये कौन है मैं कहा जी मैं तुहाडा बदकिस्मत गवांडियां गलती हो गई है मैनू नहीं सी पता तेरी बच्चिया ने तीन दिन हो गए मैं रोटी नहीं खाधी मैनू माफी दे दे अपनी बच्चिया नू कह मेरे वास्ते दुआ कर देना उन्हां खाना अगे रखिया एक दूजे नाल गल्लां करदियां ने आंदियां नी मैं जूसी करवाया खाइए के ना खाइए ते सब तो छोटी सैयदादी बोली आंदी नी बाजी नी हाथ चुको ते मदीने वल मुंह करके रोवो आखो ना ना इन साडी हया कीती है इनू भी अपने गुलामां विच शामिल कर लिया जे गुलामां दे अंदर शामिल कर लिया जे हुण ना जाई मैनू नबी दा कलमा पढ़ा दे नाले कुरान पढ़िया जे नाले मेरी यार नाल प्यार करिया जे इस वजह तो मैं तुहानू पैगाम दे चलावा लोगो नमाजा भी पढ़िया जे लोगो हज भी करिया जे लोगो चेहरे ते दाड़ी भी रखिया जे लेकिन अले बैत नाल प्यार भी करिया जे एहो ही मेरा पैगाम है अजमत आले नबी भूल न जाना लोगो अजमत नाल पढ़ो मेरे नाल सारे अजमत मेहरबानी मेहरबानी आले नबी सारे आखो अजमत भूल जाना लोगो पढ़ो अजमत बड़ी मेहरबानी आखो अजमत वे भूल जा लोगो न जाना लोगो ए लोगो न जाना लोगो देखना गैर की बात देखना यही मेरा अज की कॉन्फ्रेंस जी तुहानू पैगाम है अजमत ले नबे भूल जाना लोगो अजमत आले नबी ए भूल न जाना लोगो अजमत भूल न जाना देखना गैर की बात देखो ना जी असी दे अल्लाह नाल प्यार गन मैं कह अल्लाह भी हुसैन नाल प्यार करदा ई
اللہ کو پوچھنا اللہ بھی تے علی نال پیار کر دینا عظمت آل نبی بول جا عظمت تسی آکھو گے تینوں یہ سبق کنے دتا ہے تے میں کہاں گا مینو تاجدار بریلی نے کیا مینو امام اہل سنت نے دسیا تیری نسل پاک میں ہے بچہ بچہ نور کا تو ہے نے نور تیرا سب گھرانا نور نور بریلی شریف کے اندر ایک سید زادہ ہے جی مزدوری چاہیے انہاں آکھے بہت بڑے عالم دین احمد رضا انہاں دی پالکی چکی جاندی ہے تم ہی لگا جاؤ تھے پالکی چک لے تین مزدوری لب جائے گی جس ویلے آلہ حضرت امامہ شریف بن کے لباس پا کے بن پھب کے آ کے نبی دا غلام بیٹھا نا جس ویلے پالکی چکی گئی تے آلہ حضرت صرف عالم دین نہیں سن حضرات مجدد ہی نہیں سن بلکہ ولی سن عاشق رسول سن تے رب نے شانہ او دتیا سن کدی خواب وچ دید ہو جاندی سی کدی بیداری وچ سونے دی دید ہو جاندی حضرات کوئی لوکی کہندے نے کوئی اندر میں کتاب وچ آ پڑھیا میں کتاب وچ آ پڑھیا ساڈے وڈے ہونے جنہ خالی کتاباں نہیں انہاں اکھی ویکھ کے فیصلے کیتے حضرات اللہ حضرت جس ویلے پالکی جا رہی آپ نے فرمایا ذرا پالکی تھلے رکھو نا اللہ حضرت بندے نکل کے ویکھ کے اندنے تواڈے وچوں سید کون ہے تسی آکھو گے جی اللہ حضرت نو کس طرح پتہ لگ گیا جی اللہ حضرت نو کس طرح پتہ لگ گیا تے سلطان صاحب بندے نے چشم چرا اے جنان دے دیدے ہٹے رچے آ بنا شراب پھیلے طالب دی اے مطلوب حیات اے تے ٹکھیا باجنا اے جیوے یوں اے نام فقیر او نادا باہ اے تے قبر جنادی جیوے مایا تواڈے وچوں سید کون ہے انہاں کہا جی سرکار مزدور کول مزدوری کرائی دیئے او دی ذات نہیں پوچھی دی تے تاجدار بریلی آندے نے جی حضور نے مینوں پوچھ لیا اوئے احمد رضا میرے پتراں دے موڈے اس واسطے سر تیریاں پالکیاں چکدے پھرو تے میں حضور نوں کی جواب دیاں گا انہیں کہا چلو چھڑو حضور جو ہو گیا ہو گیا حضرات بریلی دے لوکاں نے ویکھیا آلہ حضرت او سیدزادے دے سامنے اج پہ ہاتھ جوڑ دے جس طرح روسے ہوئے یار نو منائی دا شاہ جی معافی دے دو شاہ جی خدا دا واسطہ جی معافی دے جو میرے کو غلطی ہو گئی ہے چلو چھڈو حضور کی ہویا پر میں راضی ہاں فرمایا پر شاہ جی ہلے میرے سینے وچ ٹھنڈ نہیں پئی ہے حضور تسی کس طرح راضی ہو فرمایا سیدا پہلو انج ہوندا رہیا ہے کہ لوکی احمد رضا دی پالکی چکدے رہے نے اج پالکی وچ تو بویں گا تے پالکی احمد رضا اٹھا تیری نسل پاک میں ہے بچہ بچہ نور کا تیری نسل ہے بچہ بچہ نور کا اے تو ہے
ਐਵੇਂ ਨੂਰ ਤੇਰਾ ਇਹ ਸਭ ਘਰਾਨਾ ਤੇ ਮੌਲਾਨਾ ਹਸਨ ਰਜ਼ਾ ਬਰੇਲਵੀ ਮੌਲਾ ਨਸਰ ਦਾ ਬਰੇਲਵੀ ਕਹਿੰਦੇ ਨੇ ਬਾਗ ਜੰਨਤ ਕੇ ਬਹਿ ਹੈ ਮਦਾ ਖਾਨੇ ਅਹਿਲੇ ਬੈ ਇਹ ਤੁਮਕੋ ਮੁਸਤਾਨਾਰ ਖਾਏ ਦੁਸ਼ਮਨਾਂ ਨੇ ਅਹਿ ਅਰਬੀ ਜਗਤ ਜਲਗ ਕਰੇ ਜਿਬਰੀਲ ਵੀ ਆਤੇ ਕਦਰ ਵਾਲੀ ਜਾਣਦੀ ਹੈ ਕਦਰੋ ਸ਼ਾਨੇ ਪੀਰ ਮੇਰ ਅਲੀ ਸ਼ਾਹ ਕਹਿੰਦੇ ਨੇ ਮੇਰਾ ਇੱਕ ਯਾਰ ਸੀ ਬਾਬਾ ਫਜ਼ਲ ਕਲਿਆਮੀ ਫੌਤ ਹੋ ਗਿਆ ਤੇ ਮੈਨੂੰ ਕਹਿੰਦੇ ਸ਼ਾਹ ਜੀ ਮੈਂ ਮਰ ਗਿਆ ਤੇ ਮੇਰਾ ਜਨਾਜ਼ਾ ਤੁਸਾਂ ਪੜਾਣਾ ਕਹਿੰਦੇ ਜਦੋਂ ਮੈਂ ਜਨਾਜ਼ਾ ਪੜਾਉਣ ਵਾਸਤੇ ਉਹਦੇ ਪਿੰਡ ਤੇ ਜਾਵਾਂ ਤੇ ਪਿੰਡ ਦੀ ਨੁੱਕਰ ਤੇ ਉਹ ਬਾਬੇ ਦੀ ਖਲੋਤੇ ਤੇ ਪੀਰ ਮੇਰੇ ਲਈ ਸ਼ਾਹ ਕਹਿੰਦੇ ਮੈਂ ਘੋੜੀ ਤੋਂ ਥੱਲੇ ਉਤਰ ਕੇ ਮੈਂ ਆਖਿਆ ਇਹ ਕੀ ਮਜ਼ਾਕ ਹੈ ਮੈਨੂੰ ਕਹਿੰਦੇ ਜਨਾਜ਼ਾ ਪੜਾ ਜੋ ਆਪੀ ਇੱਥੇ ਖਲੋਤੇ ਹੋ ਉਹਨੇ ਆਖਿਆ ਸ਼ਾਹ ਜੀ ਪਿੰਡੋਂ ਪਤਾ ਕਰੋ ਮੈਂ ਮਰ ਗਿਆ ਜੀ ਤੇ ਮੈਂ ਆਖਿਆ ਇੱਥੇ ਕੀ ਪੇ ਕਰਦੇ ਹੋ ਉਹਨੇ ਆਖਿਆ ਤੁਹਾਨੂੰ ਆਉਂਦਿਆਂ ਵੇਖਿਆ ਗੈਰਤ ਗਵਾਰਾ ਨਹੀਂ ਕੀਤਾ ਸੱਯਦ ਆਵੇ ਤੇ ਮੈਂ ਬੈਠਾ ਰਵਾਂ ਮੈਂ ਤੇ ਤੁਹਾਡੇ ਇਸਤਕਬਾਲ ਵਾਸਤੇ ਆਇਆ ਹੋਇਆ ਤੇਰੇ ਨਾਨੇ ਦਾ ਕਿ ਮੇਰੇ ਨਾਨੇ ਦਾ ਵਕਤ ਦਾ ਬਾਦਸ਼ਾਹ ਹੋਵੇ ਤੇ ਕਿਹਦੀ ਜ਼ਰੂਰਤ ਇੰਨੀ ਗੱਲ ਕੋ ਵਕਤ ਦੇ ਬਾਦਸ਼ਾਹ ਨੂੰ ਕਹਿ ਛੜੇ ਜਿਸ ਵੇਲੇ ਥੱਲੇ ਉਤਰੇ ਹਜ਼ਰਤ ਉਮਰੇ ਫਾਰੂਕ ਅੱਖਾਂ ਵਿੱਚ ਆਸੂ ਜਾਰੀ ਹੋ ਗਏ ਨਾ ਤੇ ਸਿਰ ਤੋਂ ਪੱਗ ਲਾ ਕੇ ਆਂਦੇ ਨੇ ਸੈਯਦਾ ਸਾਡੇ ਸਿਰ ਤੇ ਜੇ ਵਾਲ ਵੀ ਉੱਗੇ ਨੇ ਨਾ ਤੇਰੇ ਨਾਨੇ ਦਾ ਸਦਕਾ ਹੋ ਗਿਆ ਸਾਨੂੰ ਜੋ ਮਿਲਿਆ ਤੇਰੇ ਨਾਨੇ ਦਾ ਸਦਕਾ ਮਿਲਿਆ ਗ੍ਰਾਮੀ ਕਦਰ ਰਾਤ ਮਾਮੀ ਅਲੀ ਮੁਕਾਮ ਆਪਣੇ ਖਾਨਦਾਨ ਵਾਲਿਆਂ ਨਾਲ ਲੈ ਕੇ ਮਦਾਨੇ ਕਰਬਲਾ ਵਿੱਚ ਆ ਕੇ ਡੇਰਾ ਲਾਇਆ ਸੱਤ ਮੁਹਰਮ ਨੂੰ ਸੈਯਦ ਤੇ ਪਾਣੀ ਬੰਦ ਹੋਇਆ ਮੈਂ ਹੱਥ ਬੰਨ ਕੇ ਅਰਜ਼ ਕਰਾਂਗਾ ਗਮੇ ਹੁਸੈਨ ਲੈ ਕੇ ਬਵਿਆ ਜੇ ਤੁਸੀਂ ਜੇ ਗਮੇ ਹੁਸੈਨ ਵਿੱਚ ਰੋਏ ਤੇ ਸੈਯਦਾ ਜਾਣਦੀਆਂ ਨੇ ਮੇਰੇ ਪੁੱਤਰ ਦੇ ਗਮ ਵਿੱਚ ਰੋਂਦੇ ਨੇ ਪਏ ਹਜ਼ਰਾਤ ਮੈਂ ਅਲੀ ਮੁਕਾਮ ਕਰਬਲਾ ਦੇ ਮੈਦਾਨ ਤੇ ਆ ਕੇ ਡੇਰਾ ਲਾਇਆ ਪਹਿਲੂ ਮੇਰੇ ਇਮਾਮ ਨੇ ਆਪਣੇ ਯਾਰਾਂ ਨੂੰ ਕਿਹਾ ਬਈ ਇਹਨਾਂ ਦੀ ਦੁਸ਼ਮਣੀ ਮੇਰੇ ਨਾਲ ਹੈ ਮੁਤਾਲਬਾ ਬੈਦ ਦਾ ਮੇਰੇ ਨਾਲ ਹੈ ਤੁਸੀਂ ਜੇ ਜਾਣਾ ਚਾਹੁੰਦੇ ਹੋ ਤੇ ਚਲੇ ਜਾਓ ਹੁਸੈਨ ਦੇ ਯਾਰਾਂ ਤੋਂ ਸਦਕੇ ਜਾਈਏ ਉਹਨਾਂ ਆਖਿਆ ਇੱਥੋਂ ਤੇ ਤੁਰ ਜਾਂਗੇ ਤੇ ਨਬੀ ਦੇ ਸਾਹਮਣੇ ਮੂੰਹ ਕਿਹੜਾ ਲੈ ਕੇ ਜਾਵਾਂਗੇ ਹਾਂਜੀ ਸਾਨੂੰ ਇਸ ਵਕਤ ਸਾਨੂੰ ਆਪਣੇ ਕਦਮਾਂ ਤੋਂ ਦੂਰ ਨਾ ਕਰੋ ਤੁਸੀਂ ਨਵਾਸਾ ਰਸੂਲ ਹੋ ਸਾਡੀਆਂ ਸਭ ਕੁਛ ਤੁਹਾਡੀ ਜੋੜਿਆਂ ਤੋਂ ਕੁਰਬਾਨ ਹੈ ਮੇਰੇ ਇਮਾਮ ਨੇ ਸਭ ਵਾਸਤੇ ਦੁਆ ਕੀਤੀ ਫਿਰ ਮੇਰੇ ਇਮਾਮ ਨੇ ਆਪਣੀਆਂ ਬੀਵੀਆਂ ਨੂੰ ਕਿਹਾ ਆਪਣੇ ਆਪਣੇ ਬੱਚੇ ਲਵੋ ਮਦੀਨੇ ਜਾਣ ਦਾ ਮੈਂ ਤੁਹਾਡਾ ਇੰਤਜ਼ਾਮ ਕਰ ਦਿੰਦਾ ਹਜ਼ਰਤ ਸ਼ਹਿਰਬਾਨੋ ਹਜ਼ਰਤ ਉਮੇ ਲੈਲਾ ਹੱਥ ਬੰਨ ਕੇ ਸਾਹਮਣੇ ਖੜੀਆਂ ਹੋ ਗਈਆਂ ਸੈਯਦਾ ਮੀਆਂ ਬੀਵੀ ਦਾ ਰਿਸ਼ਤਾ ਬੜਾ ਬੇਤਕੱਲਫ ਹੁੰਦਾ ਹੈ ਅਗਰ ਜ਼ਿੰਦਗੀ ਦੇ ਅੰਦਰ ਕਿਧਰੇ ਕੋਈ ਐਸੀ ਗਲਤੀ ਹੋ ਗਈ ਹੋਵੇ ਰੋਟੀ ਨਾ ਟਾਈਮ ਨਾਲ ਪੱਕ ਸਕੀ ਹੋਵੇ ਜਾਂ ਮੂੰਹ ਕੋ ਲਫ਼ਜ਼ ਨਿਕਲ ਗਿਆ ਹੋਵੇ ਤੇ ਤੁਸੀਂ ਲਜਪਾਲ ਨੂੰ ਮਾਫ਼ੀ ਦੇ ਛੜਿਆ ਜੇ ਇੱਥੇ ਸਾਡੀ ਗੱਲ ਨਾ ਪੁੱਛੋ ਉਸ ਵਕਤ ਕੀ ਸਾਡੀ ਸ਼ਾਨ ਹੋਵੇਗੀ ਕਿਆਮਤ ਵਾਲੇ ਜਦੋਂ ਫਾਤਮਾ ਤੇ ਅਲੀ ਦੀਆਂ ਨੂੰਹਾਂ ਬਣ ਕੇ ਅਸੀਂ ਉਠਾਈਆਂ ਜਾਵਾਂਗੇ ਮੇਰੀ ਇਮਾਮ ਨੇ ਸਭ ਵਾਸਤੇ ਦੁਆ ਕੀਤੀ ਜਦੋਂ 18 10ਵੀਂ ਰਾਤ ਜਿਹੜੀ ਹੈ ਜਾ ਰਹੀ ਹੈ ਹਜ਼ਰਤ ਨਾਵਾਂ ਦਿਨ ਗਿਆ 10ਵੀਂ ਰਾਤ ਸ਼ੁਰੂ ਹੋ ਗਈ ਸਾਰੀ ਰਾਤ ਇਮਾਮ ਅਲੀ ਮੁਕਾਮ ਦਰੂਦ ਪੜ੍ਹਦੇ ਰਹੇ ਨੇ ਹਜ਼ੂਰ ਨੂੰ ਯਾਦ ਕਰਦੇ ਰਹੇ ਨੇ ਪਿਛਲੀ ਰਾਤ ਦਾ ਜਿਸ ਵੇਲੇ ਟਾਈਮ ਹੋਇਆ ਨਾ ਤੇ ਮੇਰੇ ਇਮਾਮ ਨੇ ਆਪਣੇ 18 ਸਾਲ ਦੇ ਪੁੱਤਰ ਨੂੰ ਉਠਾਇਆ ਜਿਹਦੀ ਸ਼ਕਲ ਹਜ਼ੂਰ ਨਾਲ ਮਿਲਦੀ ਸੀ ਸਾਹਬਾ ਦਾ ਜਦੋਂ ਦਿਲ ਉਦਾਸ ਹੁੰਦਾ ਸੀ ਨਾ ਹਜ਼ੂਰ ਨੂੰ ਵੇਖਣ ਤੇ ਮਿੰਬਰ ਤੇ ਅਲੀ ਅਕਬਰ ਨੂੰ ਬਿਠਾ ਕੇ ਨਾ ਉੱਤੇ ਪੱਗ ਬੰਨ ਲੈਂਦੇ ਸਨ ਮੁਸਤਫਾ ਦੀ ਤੇ ਕਮਲੀ ਵਾਲੇ ਦਾ ਚਿਹਰਾ ਸਾਹਮਣੇ ਆ ਜਾਂਦਾ ਸੀ ਮੇਰੇ ਇਮਾਮ ਅਲੀ ਮੁਕਾਮ ਨੇ 18 ਸਾਲ ਦੇ ਪੁੱਤਰ ਨੂੰ ਉਠਾਇਆ ਉੱਠ ਪੁੱਤਰ ਜ਼ਰਾ ਕਰਬਲਾ ਦੇ ਟਿੱਬੇ ਤੇ ਖਲੋ ਕੇ ਅਜ਼ਾਨ ਪੜ੍ਹ ਲੋਕਾਂ ਨੂੰ ਦੱਸੀਏ ਅਸੀਂ ਹੀ ਸ਼ਰੀਅਤ ਵਾਲੇ ਹਾਂ ਅਸੀਂ ਹੀ ਕੁਰਾਨ ਵਾਲੇ ਹਾਂ ਮੈਂ ਇੰਨਾ ਕੈਸਾ ਮੰਜ਼ਰ ਹੋਵੇਗਾ ਜਦੋਂ ਅਲੀ ਅਕਬਰ ਨੇ ਕਰਬਲਾ ਦੇ ਟਿੱਬੇ ਤੇ ਖਲੋ ਕੇ ਅਜ਼ਾਨ ਆਖੀ ਹੋਵੇਗੀ ਮੈਂ ਇੰਨਾ ਹੋਰਾਂ ਵੀ ਝੁੱਕ ਝੁੱਕ ਕੇ ਕਰਬਲਾ ਦੇ ਟਿੱਬੇ ਵੱਲ ਵਹਿੰਦੀਆਂ ਹੋਣਗੀਆਂ ਵਾਹ ਅਲੀ ਅਕਬਰ ਤੇਰੀ ਅਜ਼ਾਨ ਤੋਂ ਸਦਕੇ ਜਾਈਏ
میرے امام نے جماعت کرائی، میرے امام کوفیاں دے سامنے کھڑے ہو گئے تے میرے امام کہندے نے پچھانو میں کون، میں تواڈے نبی دا نواسا، میری رگاں وچ شیر خدا دا خون ہے، کیوں دولت نے تانو انیا کر چھڑیا، اے دنیا ختم ہو جانی، تواڈے کول میرے قتل متعلق پوچھونی ہے، کی جواب دیو گے؟ انہاں آکھیا دو گلاں نے، یا بیعت کر نہیں تے مرن واسطے تیار ہو جا۔ امام کہندے نے چپ چپ، اے ہاتھوں نے جنہاں نو حضور چومدے رہن، کسے پلید دے ہتھاں وچ میں ہاتھ نہیں دے سکدا۔ انہاں آکھیا پھر حسین، پھر جنگ جڑی تیار ہو جا۔ فرمایا میں تمام حجت واسطے خطبہ دیتا ہے، تے جڑی تسی پہ گل کردے ہو نا ڈرن دی، میں شیر خدا دا پتر ہاں۔ میرے امام نے جس ویلے خطبہ دیتا فرمایا پچھانو میں کون، پاویں پتر رسول دا نا سمجھو، پاویں پتر رسول دا نا سمجھو، پر میں مسلمان ضرور ہاں، سید ہاں پردیسیاں نالے وطن کولوں بہت دور، پرواہ نہیں مینو زخم دی، ایک گل ہتھوں مجبور، جدا پردا کیتا سورج نے، میرے نال نیو مستورا، پردے دار بی بیاں میرے نال نے ظالمو حیا کرو، جنہ دی سورج بھی حیا کر دے، اونا کیا حسین یا بیعت کر نہیں تے مرن واسطے تیار ہو جا۔ حق و باطل دی جنگ جڑی شروع ہو گئی، کدی حضرت بیعت بن عبداللہ قلبی شہید ہو رہے نے، کدی حضرت ہور شہید ہو رہے نے، کدی امام محمد شہید ہو رہے نے، میرے امام لاشاں چک دے نے، لیا کے خیمے کو رکھ دے نے، ادنے اچھا مولا جی میں تو راضی او میں حسین راضی، قربانیاں ہو رہی نے، کدی بھتیجے دی لاش جھکنی پی گئی، کدی بھانجے دی لاش جھکنی پی گئی، صبح دی لاشاں چک چکے، آج امام علی مقام دے کپڑے جڑے نے خون آلود ہو چکے نے، لیکن میرے امام نے ہمت نہیں ہاری، جس ویلے میرے امام جڑے نے خیمے دے اندر گئے نے، لوگوں عباس حرمدار ہاتھ بن کے کھڑے نے، آقا ہن مینوں اجازت دیو، میرے حسین نے عباس نو سینے نال لا کے فرمایا، اوئے میری چھوٹی دی فوج دے علمدار نہ جا، تیرے تو بعد میری فوج دا علم بلند کون کرے گا؟ انہیں آکھا حضور سارے تے ٹر گئے نے، مینوں اجازت دیو، میں اپنے واسطے اجازت نہیں منگدا، جدوں میں خیمے دے اندر جانا تے سکینہ رو کے آدھی ہے چاچو اپنے واسطے پانی نہیں چاہیے، بار بار میرا ویر علی اصغر رو رہے ہے، علی اصغر واسطے پانی چاہیے، میرے کو علی اصغر دا رونا برداشت نہیں ہوتا۔ فرمایا اچھا پھر عباس جے ہوئی تیری مرضی ہے، اللہ دے حوالے۔ جس ویلے حضرت عباس سلمدار نے مشکیزہ جڑا موڈے نال پایا، جس ویلے میرے امام نے اپنے ویر نو تیار کیتا، گھوڑے نو وٹی ماری عباس سلمدار میدان کربلا وال چلے نے، پیچھے حسین نے آواز ماری عباس رک جا، جس ویلے عباس سلمدار واپس آ گئے نے، حضور حکم ہوئے، امام حسین اپنے ویر دے چہرے وال ویکھی جاندے نے، تاریخ اٹھا کے ویکھ لو، علی المرتضیٰ دی شبیہ سن حضرت عباس سلمدار، بڑے سونے جوان سن، امام حسین اپنے ویر وال ویکھی آندے نے، پھر آکھے اچھا پھر عباس اللہ دے حوالے، عباس سلمدار جان لگے نے، پیچھے حسین نے آواز ماری عباس رک جا، جس نے عباس واپس آ گئے نے، حضور خیر بجا کیے، امام حسین کہندے نے عباس جدوں دا میں ویر حسن جنت البقیع وچ دفن کر بیٹھا وا، اس تو بعد مینو بھائی کہہ کے کسی نے بلایا، عباس ایک واری جانیا جانیا مینو ویر کہہ کے بلاندا جائیں، مینو
ਮੈਨੂੰ ਭਾਈ ਕਹਿ ਕੇ ਆਵਾਜ਼ ਮਾਰਦਾ ਜਾਈ ਮੈਂ ਸਾਰੀ ਜ਼ਿੰਦਗੀ ਤਰਸਦਾ ਰਵਾਂਗਾ ਮੈਨੂੰ ਕਿਧਰੋਂ ਆਵਾਜ਼ ਆਵੇ ਭਾਈ ਹੁਸੈਨ ਅੱਬਾਸ ਰੰਦਾਰ ਘੋੜੇ ਤੋਂ ਥੱਲੇ ਉਤਰੇ ਹੱਥ ਬਣ ਕੇ ਕਹਿੰਦੇ ਨੇ ਸੈਯਦਾ ਇਹ ਤੇਰੀਆਂ ਲਜਪਾਲੀਆਂ ਨੇ ਤੂੰ ਸਾਨੂੰ ਆਪਣਾ ਭਾਈ ਕਹਿੰਦਿਆ ਏ ਮੈਂ ਤੇ ਦੂਜਿਆਂ ਨੂੰ ਕਹਿ ਕੇ ਜਾਵਾਂਗਾ ਕਦੀ ਵੀ ਹੁਸੈਨ ਦੀ ਨਸਲ ਦਾ ਦਾਵਾ ਨਾ ਕਰਿਆ ਜੇ ਇਹਨਾਂ ਦੇ ਨੌਕਰੀ ਬਣ ਕੇ ਲੋਕਾਂ ਨੂੰ ਦੱਸਿਆ ਜੇ ਇਹਨਾਂ ਦੇ ਗੁਲਾਮੀ ਬਣ ਕੇ ਲੋਕਾਂ ਨੂੰ ਦੱਸਿਆ ਜੇ ਜਿਸ ਵੇਲੇ ਅੱਬਾਸ ਰੰਦਾਰ ਨੇ ਘੋੜੇ ਨੂੰ ਅੱਟੀ ਮਾਰੀ ਉਧਰੋਂ ਜਿਹੜਾ ਯਜ਼ੀਦੀ ਫੌਜ ਜਦ ਰੌਲਾ ਪੈ ਗਿਆ ਓਏ ਅੱਗੇ ਹੋਵੋ ਰਸਤਾ ਡੱਕੋ ਹਜ਼ਰਾਤ ਅਲੀ ਦੇ ਲਾਲ ਨੇ ਬੜਿਆਂ ਨੂੰ ਵਾਸਲ ਜਹੰਨਮ ਕੀਤਾ ਕਦੀ ਇੱਧਰ ਵਾਰ ਕਦੀ ਇੱਧਰ ਵਾਰ ਸੱਜੇ ਖੱਬੇ ਵਾਰ ਕਰਦਿਆਂ ਕਰਦਿਆਂ ਜਿਸ ਵੇਲੇ ਹਜ਼ਰਤ ਅੱਬਾਸ ਨਹਿਰੇ ਫਰਾਤ ਤੇ ਗਏ ਨੇ ਅੱਬਾਸ ਰੰਦਾਰ ਤਿੰਨਾਂ ਦਿਨਾਂ ਦੇ ਪਿਆਸੇ ਨੇ ਜਿਸ ਵੇਲੇ ਨਹਿਰੇ ਫਰਾਤ ਦੇ ਠੰਡੇ ਠੰਡੇ ਪਾਣੀ ਦਾ ਚੁੱਲ੍ਹੋ ਭਰਿਆ ਅੱਜ ਕਰਕੇ ਕੀਤਾ ਅੱਬਾਸ ਨੇ ਵੇਖਿਆ ਸਕੀਨਾ ਰੋ ਰਹੀ ਚਾਚੂ ਚਾਚੂ ਪਾਣੀ ਚਾਹੀਦਾ ਏ ਅੱਬਾਸ ਰੰਦਾਰ ਨੇ ਪਾਣੀ ਥੱਲੇ ਰੋੜ ਦਿੱਤਾ ਅੱਬਾਸ ਪਤਾ ਨਹੀਂ ਖੈਮਿਆਂ ਤੱਕ ਪਾਣੀ ਜਾਣਾ ਕਿ ਨਹੀਂ ਜਾਣਾ ਸਕੀਨਾ ਕਿਆਮਤ ਵਾਲੇ ਦਿਨ ਪੁੱਛੇਗੀ ਚਾਚੋ ਅਸੀਂ ਪਿਆਸੇ ਸਾ ਕੱਲਾ ਹੀ ਪਾਣੀ ਪੀ ਲਿਆਈ ਅੱਬਾਸ ਰੰਦਾਰ ਨੇ ਪਾਣੀ ਥੱਲੇ ਸੁੱਟ ਛੱਡਿਆ ਅੱਬਾਸ ਰੰਦਾਰ ਨੇ ਘੋੜੇ ਨੂੰ ਹੁਕਮ ਕੀਤਾ ਪਾਣੀ ਪੀ ਲਏ ਉਹਨੇ ਆਖਿਆ ਲਜਪਾਲਾ ਮੈਂ ਵੀ ਤੁਹਾਡੇ ਘਰ ਦਾ ਨੌਕਰ ਆ ਜਿੰਨੀ ਦੇਰ ਤੇਰੇ ਬੱਚੇ ਨਾ ਪਾਣੀ ਪੀਣਗੇ ਮੈਂ ਵੀ ਪਾਣੀ ਨਹੀਂ ਪੀਣਾ ਅੱਬਾਸ ਰੰਦਾਰ ਮਸਕੀ ਦਾ ਭਰਿਆ ਤੇ ਜਿਸ ਵੇਲੇ ਲੈ ਕੇ ਅੱਬਾਸ ਰੰਦਾਰ ਵਾਪਸ ਆਏ ਨੇ ਰੌਲਾ ਪੈ ਗਿਆ ਓਏ ਡੱਕੋ ਕਿਧਰੇ ਅੱਬਾਸ ਪਾਣੀ ਲੈ ਕੇ ਖੈਮਿਆਂ ਦਰ ਨਾ ਜਾਏ ਇੱਕ ਇੱਕ ਜਿਹੜਾ ਬਾਰ ਚ ਕਈ ਧੀਰ ਪੈ ਚੱਲਦੇ ਨੇ ਇਧਰੋਂ ਤਲਵਾਰਾਂ ਪੀਆ ਚੱਲਦੀਆਂ ਨੇ ਕੱਲਾ ਅੱਬਾਸ ਰੰਦਾਰ ਮੁਕਾਬਲਾ ਪਿਆ ਕਰਦਾ ਏ ਇੱਕ ਜ਼ਾਲਮ ਬੋਲ ਕੇ ਆਂਦਾ ਛੱਡੋ ਇਹਨੂੰ ਇਹਦੇ ਕੋਲ ਪਾਣੀ ਖੋਲੋ ਇੱਕ ਜ਼ਾਲਮ ਨੇ ਤਲਵਾਰ ਮਾਰੀ ਹੁਸੈਨ ਦੇ ਵੀਰ ਦਾ ਬਾਜ਼ੂ ਡਿੱਗ ਪਿਆ ਅੱਬਾਸ ਰੰਦਾਰ ਨੇ ਬਾਜ਼ੂ ਬਸ਼ਕੀ ਦਾ ਦੂਜੇ ਬਾਜ਼ੂ ਨਾਲ ਫੜਿਆ ਤੇ ਫੇਰ ਜਿਹੜਾ ਘੋੜਾ ਦੌੜਾਇਆ ਇੱਕ ਜ਼ਾਲਮ ਨੇ ਦੂਜੇ ਬਾਜ਼ੂ ਤੇ ਤਲਵਾਰ ਮਾਰੀ ਅੱਬਾਸ ਦਾ ਬਾਜ਼ੂ ਕਲਮ ਹੋ ਗਿਆ ਅੱਬਾਸ ਰੰਦਾਰ ਨੇ ਆਪਣੇ ਮੂੰਹ ਨਾਲ ਬਸ਼ਕੀ ਦਾ ਫੜ ਲਿਆ ਫਿਰ ਘੋੜਾ ਦੌੜਾਉਣਾ ਸ਼ੁਰੂ ਕਰ ਦਿੱਤਾ ਇੱਕ ਜ਼ਾਲਮ ਨੇ ਤਲਵਾਰ ਮਾਰੀ ਅੱਬਾਸ ਦਾ ਹੋਰ ਵੀ ਕੱਟਿਆ ਗਿਆ ਮਸਕੀ ਦਾ ਜਿਹੜਾ ਵੇ ਕਰਬਲਾ ਦੀ ਰੇਤ ਤੇ ਡਿੱਗ ਪਿਆ ਜਦੋਂ ਅਲੀ ਦਾ ਲਾਲ ਘੋੜੇ ਤੋਂ ਥੱਲੇ ਆਇਆ ਤੇ ਖੈਮੇ ਵੱਲ ਮੂੰਹ ਕਰਕੇ ਕਹਿੰਦੇ ਨੇ ਸਕੀਨਾ ਮਾਫੀ ਦੇ ਸਕੀਨਾ ਮਾਫੀ ਦੇ ਦਈ ਮੈਂ ਤੇਰੇ ਕੋਲ ਪਾਣੀ ਲੈ ਕੇ ਨਹੀਂ ਪਹੁੰਚ ਸਕਿਆ ਜਿਸ ਵੇਲੇ ਅੱਬਾਸ ਰੰਦਾਰ ਘੋੜੇ ਤੋਂ ਥੱਲੇ ਡਿੱਗੇ ਨੇ ਕੋਈ ਨੇਜ਼ਾ ਪਿਆ ਮਾਰਦਾ ਏ ਕੋਈ ਬਰਛੀ ਪਿਆ ਮਾਰਦਾ ਏ ਕੋਈ ਤਲਵਾਰ ਪਿਆ ਮਾਰਦਾ ਏ ਜਿਸ ਵੇਲੇ ਆਵਾਜ਼ ਦਿੱਤੀ ਹੁਸੈਨ ਆਪਣੇ ਵੀਰ ਦੀ ਲਾਸ਼ ਨੂੰ ਲੈ ਜਾ ਮੇਰੇ ਇਮਾਮ ਨੇ ਅਲੀ ਅਕਬਰ ਨੂੰ ਉਠਾਇਆ ਉੱਠੇ ਬੁੱਜਰਾ ਤੇਰੇ ਚਾਚੂ ਦੀ ਲਾਸ਼ ਲੈਣ ਚੱਲੀਏ ਇੱਕ ਪਾਸੋਂ ਅਲੀ ਅਕਬਰ ਨੇ ਚੁੱਕਿਆ ਇੱਕ ਪਾਸੋਂ ਮੇਰੇ ਹੁਸੈਨ ਚੁਕਿਆ ਜਿਸ ਵੇਲੇ ਅੱਬਾਸ ਰੰਦਾਰ ਦੀ ਲਾਸ਼ ਨੂੰ ਲੈ ਕੇ ਖੈਮਿਆਂ ਅੰਦਰ ਗਏ ਨੇ ਤੇ ਖੈਮਿਆਂ ਦੇ ਅੰਦਰ ਕੋਹਰਾਮ ਮਚ ਗਿਆ ਸਕੀਨਾ ਅੱਬਾਸ ਰੰਦਾਰ ਦੀ ਲਾਸ਼ ਨੂੰ ਜੱਫਾ ਮਾਰ ਕੇ ਕਹਿੰਦੀ ਹੈ ਚਾਚੂ ਮਾਫੀ ਦੇ ਦਿਆ ਜੇ ਮੈਨੂੰ ਨਹੀਂ ਸੀ ਪਤਾ ਜ਼ਾਲਮਾਂ ਨੇ ਇਸ ਬੇਦਰਦੀ ਨੇ ਤੁਹਾਡੇ ਬਾਜ਼ੂ ਕਲਮ ਕਰ ਛੜੇ ਨੇ ਜਿਸ ਵੇਲੇ ਮੇਰੇ ਇਮਾਮ ਨੇ ਆਪਣੀ ਧੀ ਦੇ ਸਿਰ ਤੇ ਹੱਥ ਰੱਖਿਆ ਸਕੀਨਾ ਸਬਰ ਕਰ ਜਿਸ ਵੇਲੇ ਇਮਾਮ ਅਲੀ ਮੁਕਾਮ ਦੀ ਤਿਆਰੀ ਹੋ ਗਈ ਹਜ਼ਰਤ ਹਜ਼ਰਤ ਅਲੀ ਅਕਬਰ ਹੱਥ ਬੰਨ ਕੇ ਕਹਿੰਦੇ ਨੇ ਬਾਬਾ ਹੁਣ ਮੈਨੂੰ ਵੀ ਇਜਾਜ਼ਤ ਦੇ ਦਿਓ ਫਰਮਾਇਆ ਮੇਰੇ ਨਾਨੇ ਦੀਆਂ ਤਸਵੀਰਾਂ ਜਾ ਜਾ ਕੇ ਆਪਣੀ ਫੁੱਫੀ ਜ਼ੈਨਬ ਕੋਲ ਇਜਾਜ਼ਤ ਲਏ ਹਜ਼ਰਤ ਅਲੀ ਅਕਬਰ ਸੀਦਾ ਜ਼ੈਨਬ ਦੇ ਖੈਮੇ ਅੰਦਰ ਫੁੱਫੀ ਅੰਮਾ ਅੱਜ ਮੈਂ ਕੁਛ ਤੇਰੇ ਕੋਲ ਮੰਗਣ ਵਾਸਤੇ ਆਇਆ ਫਰਮਾਇਆ ਪੁੱਤਰ ਮੈਂ ਤੇ ਸਾਰੀ ਜ਼ਿੰਦਗੀ ਇਹੋ ਹੀ ਬਿੰਦੀ ਰਹੀ ਆ ਮੰਗ ਤੇ ਸਹੀ ਓਏ ਪੁੱਤਰਾ ਮੰਗ ਤੇ ਸਹੀ ਪਰ ਮੇਰੇ ਕੋਲ ਅੱਜ ਤੱਕ ਕੁਝ ਨਹੀਂ ਮੰਗਿਆ ਜੇ ਅੱਜ ਕਰਬਲਾ ਵਿੱਚ ਮੰਗਣ ਆਇਆ ਏ ਅਲੀ ਅਕਬਰ ਅੱਜ ਪਾਣੀ ਨਾ ਮੰਗੀ ਅੱਜ ਖਜੂਰਾ ਨਾ ਮੰਗੀ ਮਦੀਨਾ ਹੁੰਦਾ ਮੈਂ ਪਾਣੀ ਦਿੰਦੀ ਮੈਂ ਖਜੂਰਾ ਦਿੰਦੀ ਉਹਨੇ ਆਖਿਆ ਫੁੱਫੋ
ना पानी चाहिए ना खजूर चाहदिया ने, बस मेनू नानी दे दीन तो कुर्बान होने की इजाजत दे दे। सैयदा तड़प गई सीने न ला के अंदर अली अकबर ना ना ए मेरे वीर दी कंड दूरी हो जाएगी। हुसैन कोल तेरी लाश नहीं हो चुकी जानी, जिन्ना प्योवां दे जवान पुत्र मर जाते ने उन्हां प्योवां दा नक दूरे हो जाते ने। अली अकबर ना जा पर माया फुफो नानी दी पग जावा सजे मैनू जान दो, बाबे अली दा वास अजे मैनू जान दो। पर माया पुत्रा जे तेरी ए ही मर्जी है ते फिर अल्लाह दे हवाले। जिस वेले अली अकबर हजरत सैयदा ज़ैनब दे खैमे विचो निकले, लोगों एक खैमे विचो चीख दी आवाज आई। अली अकबर कहंदे ने बाबा रोंदा कौन है? पर मैं पुत्र जांदी दफा अपनी मां नूं वी मिल के जा। जिस वेले अली अकबर अपनी मां दे खैमे दे अंदर गए ने, पर भाई अली अकबर जान लगियो आहो अम्मा जान लगा। ओए जफर वाल दे लोगो, अज जिस वेले पुत्र घरों निकलदे ने ते मावां कहंदियां ने शामो शाम वापस आ जाई, पुत्र मेरा दिल परेशान रहेगा, पुत्र देर ना करी हालात ठीक नहीं। जफर वाल दे लोगो इन्हां नूं ते पता हुणे नहीं आया ते थोड़ी देर नूं आ जाएगा। जरा अली अकबर वाल वेखो, मां पुत्र जफा मार के रो रहे ने, पुत्र चला है आहो अम्मा चला। पुत्र जिथे हुसैन नहीं जद दे चढ़िए मैं कौन हुनी है डिकन वाली, पर एक गल मेरी भी मन नहीं। अम्मा जी हुक्म करो, पर माया पुत्रा कोई तीर तेरी कंड ते ना वजे, जिन्हें तीर खाने नी सीने दे खाई ते लोकां नूं दसी तेरी रगा विच शेरे खुदा दा, तेरी रगा विच शेरे खुदा दा खून है। अम्मा जी इस तरह होएगा। अली अकबर जदों मां दे खैमे विच निकले ने, अली अकबर दी छोटी जी भैन हथ बन के कहंदी है वीरा मैं नहीं हूं तेनूं जान देना, मिसकीना क्यों नहीं जान देना। फरमाया वीरा चाचा अब्बास गया वापस नहीं आया, ओनू मुहम्मद गए ने वापस नहीं आए, वीरा मैं भी जान देना। सकीना पिछा हो जा मैनू जान दे, वीरा मेरी गल नहीं ओ मननी। उस सुहरा वल वेख जड़ी सुबह शाम तेरी रामा भी उड़ीकदी होवेगी, तेरा इंतजार भी करदी होवेगी। पर माया बाबा ए सकीना नू फड़ लो। जिस वेले मेरे इमाम ने सकीना दे सिर ते हथ रखिया, पुत्रा छोटी जी तेरी उम्र है तेनू इन्हां गल्लां दा नहीं पता। पर मैं बाबा जे नहीं पता लेकिन ना पता जेड़ा गया वापस नहीं आया, मेरा वीर भी तू चला है। जिस वेले अली अकबर सवारी ते सवार है, जवान अली अकबर जाके यजीदिया दे सामने खड़े होके कहन लगे अंदर साते ललकरे मार देसो, है कोई तुहाडे विचो किसे दी जुरत मेरा मुकाबला करे। जबाना बंद हो गईयां, किसे दी जुरत नहीं अली अली अकबर दा आके मुकाबला करे। हजरात खुद अली अकबर ने हमला शुरू कर दिता, एक पहले जड़ा बासरे जहन्नम, दूसरा बासरे जहन्नम, कई यजीदिया नु बासरे जहन्नम करन दे बाद अली अकबर घोड़ा दौड़ा के इमाम हुसैन दी बारगाह जाए ने, आके अंदर बाबा थोड़ा जिहा पानी मिल जाए इन्हां नूं मैं शामो पहलू दा छड़ांगा, मैं अली दा पुत्रा वा, मेरी रगा विच अली शेरे खुदा दा खून है। उन्हें आख्या पुत्रा अज पानी नाने कोलों हौज़े कौसर दे मिलेगा। जिस वेले अली अकबर फिर मैदान जंग अंदर, फिर मुकाबला शुरू हो गया, किसे दा सर नहीं किसे दा धड़ नहीं, ललकरा रौला पै गया। और किथे बहादरियां गईयां ने, एक हाशमी जवान तुहाडे कोल सांभिया नहीं जांदा पिया, 500 बंदे ने घेरा पा लिया, कोई इधरों पे तीर मारदा है कोई उधरों पे तीर मारदा है कोई अगों पे वार करदा है। हुसैन खैमे दे कोल खलो के बैठे ने, अंदर वाह अली अकबर ओ मैनू राजी कर छड़ियाई, वाह अली अकबर ओ सैयद ओ दहाक दहाक कर छड़ियाई, जा अली अकबर मैं तेरे ते राजी हो गया। जिस वेले एक जालिम ने नेदा मारिया अली अकबर की छाती ते नेदा वजा, हुसैन दा 18 साल दा पुत्र घोड़े तो थले डिग गया ते खैमे वल मुंह करके गया, बाबा हुसैन
ਮੈਨੂੰ ਫੜ ਲਿਆ ਜੇ ਬਾਬਾ ਹੁਸੈਨ ਮੈਨੂੰ ਸੰਭਾਲ ਲਿਆ ਜੇ ਰਾਵੀ ਆਂਦਾ ਜਦੋਂ ਅਲੀ ਅਕਬਰ ਦੀ ਲਾਸ਼ ਲੈਣ ਵਾਸਤੇ ਹੁਸੈਨ ਚੱਲੇ ਹੁਸੈਨ ਦੀ ਦਾੜੀ ਵੀ ਕਾਲੀ ਹੁਸੈਨ ਦੇ ਸਿਰ ਦੇ ਵਾਲ ਵੀ ਕਾਲੇ ਜਦੋਂ ਅਲੀ ਅਕਬਰ ਦੀ ਲਾਸ਼ ਤੇ ਸੈਯਦ ਗਿਆ ਹਜ਼ਰਤ ਬੁੱਢੇ ਪਿਓ ਨੇ ਜਿਸ ਵੇਲੇ ਕਰਬਲਾ ਦੀ ਰੇਤ ਤੇ ਕੱਪੜਾ ਪਾਇਆ ਤੇ ਪੁੱਤਰ ਦੀ ਲਾਸ਼ ਨੂੰ ਵਿੱਚ ਰੱਖਿਆ ਹੁਸੈਨ ਜਦੋਂ ਚੁੱਕ ਕੇ ਖੈਮੇ ਤੇ ਗਏ ਹੁਸੈਨ ਦੀ ਦਾੜੀ ਵੀ ਚਿੱਟੀ ਹੋ ਗਈ ਹੁਸੈਨ ਦਾ ਸਿਰ ਵੀ ਚਿੱਟਾ ਹੋ ਗਿਆ ਜਿਸ ਵੇਲੇ ਇਧਰੋਂ ਵੀ ਪਿਆ ਖੂਨ ਵਗਦਾ ਏ ਇਧਰੋਂ ਵੀ ਪਿਆ ਖੂਨ ਵਗਦਾ ਏ ਸਕੀਨਾ ਬੋਲ ਕੇ ਕਹਿੰਦੀ ਏ ਬਾਬਾ ਇਹ ਗੋਸ਼ਤ ਕਿੱਥੇ ਲੈ ਕੇ ਆਇਆ ਏ ਫਰਮਾਇਆ ਪੁੱਤਰ ਗੋਸ਼ਤ ਨਹੀਂ ਤੇਰਾ ਵੀਰੇ ਯਾਰੋ ਤੱਕ ਕੇ ਲਾਸ਼ ਅਲੀ ਅਕਬਰ ਦੀ ਤੜਪ ਗਈ ਹਮਸ਼ੀਰਾ ਇੱਕ ਤੇ ਗੱਲ ਅਖੀਰੀ ਕਰ ਜਾ ਭੈਣ ਤੱਤੀ ਦੇ ਵੀਰਾ ਮੈਂ ਤੇ ਤਰਲੇ ਪਾਉਂਦੀ ਰਹੀ ਪਰ ਵੀਰਾ ਤੂੰ ਮੇਰੀ ਗੱਲ ਨਾ ਸੁਣੀ ਮੇਰੇ ਇਮਾਮ ਨੇ ਤਸੱਲੀ ਦਿੱਤੀ ਜਦੋਂ ਸ਼ਹਾਦਾ ਅਲੀ ਅਸਗਰ ਦੀ ਵਾਰੀ ਆ ਗਈ ਮੇਰੇ ਇਮਾਮ ਲੈ ਕੇ ਯਜ਼ੀਦੀਆ ਦੇ ਸਾਹਮਣੇ ਖੜੇ ਹੋਏ ਦੁਸ਼ਮਣੀ ਤੁਹਾਡੀ ਮੇਰੇ ਨਾਲ ਹੈ ਇਧਰੋਂ ਆਵਾਜ਼ਾਂ ਬੁਲੰਦ ਹੋਇਆ ਹੁਸੈਨ ਦਾ ਇਹ ਵੀ ਪੁੱਤਰ ਬਚ ਕੇ ਨਾ ਆ ਜਾਏ ਹੁਰਮਲਾ ਤੀਰ ਚਲਾ ਹੁਰਮਲ ਨੇ ਤੀਰ ਦਾ ਨਿਸ਼ਾਨਾ ਮੰਨਿਆ ਹੱਥ ਕੰਬਿਆ ਤੇ ਤੀਰ ਥੱਲੇ ਜਾ ਪਿਆ ਫਿਰ ਤੀਰ ਦਾ ਨਿਸ਼ਾਨਾ ਬੰਨਿਆ ਹੱਥ ਕੰਬਿਆ ਤੀਰ ਥੱਲੇ ਜਾ ਪਿਆ ਇਬਨ ਸਾਦ ਆਂਦਾ ਹੁਰਮਲਾ ਉਹ ਤੀਰ ਕਿਉਂ ਨੀ ਚਲਾਂਦਾ ਆਂਦਾ ਮੈਂ ਜਦੋਂ ਤੀਰ ਚਲਾ ਲੱਗਣਾ ਉਹ ਖੈਮੇ ਦੇ ਅੰਦਰ ਇੱਕ ਛੋਟੀ ਜੀ ਬੱਚੀ ਮੇਰੇ ਸਾਹਮਣੇ ਹੱਥ ਬੰਨ ਦਿੰਦੀ ਏ ਆਂਦੀ ਏ ਵੇ ਨਾ ਮਾਰੀ ਵੇ ਨਾ ਮਾਰੀ ਵੇ ਸਗੀ ਨਾ ਮਰ ਜਾਈਦੀ ਵੇ ਤੀਰ ਨਾ ਚਲਾਈ ਵੇ ਮੇਰੇ ਖੇਡ ਸਾਰਾਈ ਵੇ ਮੇਰਾ ਛੋਟਾ ਜਿਹਾ ਵੀਰ ਅਲੀ ਅਸਗਰੀ ਜ਼ਾਲਮਾ ਤੀਰ ਨਾ ਚਲਾਈ ਉਹਨੇ ਆਖਿਆ ਮੈਂ ਇਬਨੇ ਸਾਦ ਕੋਲ ਬੜਾ ਇਨਾਮ ਲੈ ਕੇ ਦਿਆ ਇਧਰੋਂ ਤੀਰ ਚਲਾ ਲੋਗੋ ਹੁਰਮਲ ਦਾ ਤੀਰ ਚਲਿਆ ਛੀਆ ਮਹੀਨਿਆਂ ਦੀ ਅਲੀ ਅਸਗਰ ਦੇ ਹਲਕੇ ਵਿੱਚ ਤੀਰ ਵੱਜਾ ਸਕੀਨਾ ਦੀ ਚੀਖ ਨਿਕਲੀ ਆਪਣੀ ਮਾਂ ਨੂੰ ਚਫਾ ਪਾ ਕੇ ਕਹਿੰਦੀ ਅੰਮਾ ਮੇਰੇ ਵੀਰ ਨੇ ਪਾਣੀ ਮੇਰੇ ਵੀਰ ਨੇ ਪਾਣੀ ਪੀ ਲਿਆ ਮੀਆਂ ਸਾਹਿਬਾਂ ਨੇ ਮਾਂ ਮਰੇ ਹੇ ਮਾਪੇ ਮੁਕੀ ਦੇ ਇੱਥੇ ਪਿਓ ਮਰੇ ਘਰ ਵੇਲਾ ਸ਼ਾਲਾ ਮਰਨ ਲਵੀਰ ਕਿਸੇ ਦੇ ਤੇ ਉਜੜ ਜਾਂਦਾ ਜੇ ਇਹ ਮੇਲਾ ਛੋਟੇ ਜੀ ਅਲੀ ਅਸਗਰ ਦੇ ਹਲਕ ਵਿੱਚੋਂ ਜਦੋਂ ਹੁਸੈਨ ਨੇ ਤੀਰ ਖਿੱਚਿਆ ਖੂਨ ਦਾ ਫਵਾਰਾ ਨਿਕਲਿਆ ਮੇਰੇ ਹੁਸੈਨ ਕਹਿੰਦੇ ਨੇ ਮੌਲਾ ਜਿਹੜੇ ਲੜ ਸਕਦੇ ਸਨ ਉੱਥੇ ਆਪੇ ਹੀ ਲੜ ਕੇ ਸ਼ਹੀਦ ਹੋ ਗਏ ਨੇ ਤੇ ਜਿਹੜਾ ਨਹੀਂ ਲੜ ਸਕਦਾ ਹੁਸੈਨ ਆਪ ਲੈ ਕੇ ਆ ਗਈ ਲੈ ਮੌਲਾ ਮੈਂ ਚੋਲੀ ਛਾੜ ਦਿੱਤੀ ਆ ਯਾ ਅੱਲਾ ਮੇਰੇ ਪੁੱਤਰਾਂ ਦੀਆਂ ਸ਼ਹਾਦਤਾਂ ਕਬੂਲ ਕਰ ਲਈ ਮੌਲਾ ਮੈਂ ਤੇਰੇ ਕੋਲ ਕੁਛ ਵੀ ਮੰਗਦਾ ਮੇਰੇ ਨਾਨੇ ਦੀ ਉਮਰ ਦੇ ਗੁਨਾਹਾਂ ਨੂੰ ਮਾਫ ਕਰ ਦਈ ਯਾ ਅੱਲਾ ਮੇਰੀ ਨਾਨੇ ਦੀ ਉਮਰ ਦਾ ਬੇੜਾ ਪਾਰ ਕਰ ਦਈ ਜਿਸ ਵੇਲੇ ਅਲੀ ਅਸਗਰ ਦੀ ਲਾਸ਼ ਨੂੰ ਲੈ ਕੇ ਮੇਰੇ ਇਮਾਮ ਜਿਹੜੇ ਨੇ ਖੈਮੇ ਦੇ ਕੋਲ ਆਏ ਨੇ ਖੈਮੇ ਦੇ ਅੰਦਰ ਰੌਲਾ ਪੈ ਗਿਆ ਬਾਬਾ ਕਿਉਂ ਨੀ ਮੇਰਾ ਵੀਰ ਅਲੀ ਅਸਗਰ ਪਿਆ ਬੋਲਦਾ ਪਰ ਮੈਂ ਪੁੱਤਰ ਤੇਰਾ ਵੀਰ ਸੈਯਦ ਹੋਣ ਦਾ ਹੱਕਦਾਰ ਕਰ ਗਏ ਜਿਸ ਵੇਲੇ ਮੇਰੇ ਇਮਾਮ ਦੀ ਤਿਆਰੀ ਹੋਈ ਇੱਕ ਡਾਚੀ ਸਵਾਰ ਜਿਹੜੇ ਨੇ ਉਹਨੇ ਆ ਕੇ ਸਲਾਮ ਕੀਤਾ ਮੇਰੇ ਇਮਾਮ ਆਂਦਣੇ ਆਉਣ ਵਾਲਿਆਂ ਕੌਣ ਹੈ ਉਹਨੇ ਆਖਿਆ ਮੈਂ ਜਿਹੜਾ ਹਜ਼ੂਰ ਦੀ ਕਬਰ ਤੇ ਦੁਆ ਕਰਕੇ ਆ ਰਿਹਾ ਸਾਂ ਜਿਸ ਵੇਲੇ ਮੈਂ ਫਾਤਿਮਾ ਦੇ ਹੁਜਰੇ ਦੇ ਕੋਲ ਗੁਜ਼ਰਿਆ ਇੱਕ ਬੱਚੀ ਬਹਿ ਕੇ ਇੰਤਜ਼ਾਰ ਕਰਦੀ ਸੀ ਬਾਬਾ ਹੁਸੈਨ ਕਰਬਲਾ ਵਿੱਚ ਜਾ ਕੇ ਬਦਲ ਗਏ ਹੋ ਬਾਬਾ ਅਲੀ ਅਕਬਰ ਕਿੱਥੇ ਟੁਰ ਗਿਆ ਏ ਮੈਂ ਆਖਿਆ ਬੇਟੀ ਤੂੰ ਕੌਣ ਏ ਉਹਨੇ ਆਖਿਆ ਮੈਂ ਹੁਸੈਨ ਦੀ ਵਿਛੜੀ ਦੀ ਸੁਗਲਾ ਵਾ ਇਹ ਮੇਰਾ ਖਤ ਮੇਰੇ ਬਾਬੇ ਨੂੰ ਭਜਾਈ ਮੇਰਾ ਬਾਬਾ ਲਜਪਾਲੇ ਮੇਰਾ ਬਾਬਾ ਤੈਨੂੰ ਬੜਾ ਕੁਛ ਅਦਾ ਕਰੇਗਾ ਮੇਰੇ ਇਮਾਮ ਕਹਿੰਦੇ ਨੇ
ਓਏ ਮੇਰੀ ਧੀ ਦਾ ਖਤ ਲੈ ਕੇ ਆਉਣ ਵਾਲਿਆ ਮੈਂ ਬੇਸ਼ੱਕ ਲਜਪਾਲਾ ਪਰ ਇਸ ਵੇਲੇ ਮੈਂ ਤੈਨੂੰ ਪਾਣੀ ਵੀ ਨਹੀਂ ਪਿਲਾ ਸਕਦਾ। ਤਿੰਨ ਦਿਨ ਹੋ ਗਏ ਨੇ ਜ਼ਾਲਮਾਂ ਨੇ ਸਾਡੇ ਤੇ ਪਾਣੀ ਪੰਜੀ ਕਰ ਛੜਿਆ ਏ। ਮੇਰੇ ਇਮਾਮ ਕਹਿੰਦੇ ਨੇ ਹਾਂ ਮੈਂ ਜੰਤੀ ਜਵਾਨਾਂ ਦਾ ਸਰਦਾਰ ਹਾਂ, ਮੈਂ ਹੱਥ ਫੜ ਕੇ ਤੈਨੂੰ ਜੰਨਤ ਦੇ ਅੰਦਰ ਲੈ ਕੇ ਜਾਵਾਂਗਾ। ਉਹਨੇ ਆਖਿਆ ਮੇਰੀ ਮਾਂ ਮੇਰੇ ਵਾਸਤੇ ਹੀ ਕਾਫੀ ਏ। ਜਿਸ ਵੇਲੇ ਸੈਯਦ ਨੇ ਖੱਤ ਖੋਲਿਆ ਵਿੱਚ ਲਿਖਿਆ ਆਵੇ ਫੁੱਫੋ ਜਦੋਂ ਤੁਸਾਂ ਮੈਨੂੰ ਮਿਲਣਾ ਮੈਂ ਤੁਹਾਡੇ ਨਾਲ ਨਹੀਂ ਬੋਲਣਾ। ਬਾਬਾ ਕਿਉਂ ਕਰਬਲਾ ਵਿੱਚ ਜਾ ਜੇ ਬਦਲ ਗਏ ਹੋ ਮਿਸਕੀਨਾ ਕਿਤਨੀ ਖੁਸ਼ਬਖਤ ਚਾਚੇ ਗਾਜ਼ੀ ਦੇ ਮੋਢਿਆਂ ਤੇ ਬੈਂਦੀ ਹੋਵੇਗੀ, ਵੀਰ ਅਲੀ ਅਸਗਰ ਦਾ ਝੂਲਾ ਝੁਲਾਉਂਦੀ ਹੋਵੇਗੀ, ਅਲੀ ਅਕਬਰ ਨਾਲ ਖੇਡਾਂ ਕਰਦੀ ਹੋਵੇਗੀ। ਜਿਸ ਵੇਲੇ ਮੇਰੇ ਇਮਾਮ ਨੇ ਖੱਤ ਖੋਲਿਆ ਕਿਸੇ ਨੂੰ ਵੀ ਮੇਰੀ ਯਾਦ ਨਹੀਂ ਆਈ। ਬਾਬਾ ਜੇ ਕਸੂਰਾਂ ਕੋਲ ਗਲਤੀ ਹੋ ਗਈ ਏ ਤੇ ਬਾਬਾ ਰੱਬ ਦਾ ਵਾਸਾ ਮਾਫੀ ਦੇ ਦਿਓ, ਪਰ ਬਾਬਾ ਬੜੀ ਦੇਰ ਹੋ ਗਈ ਏ ਮੈਂ ਅਲੀ ਅਕਬਰ ਦੀ ਤੀਰ ਨਹੀਂ ਕੀਤੀ। ਬਾਬਾ ਬੜੀ ਦੇਰ ਹੋ ਗਈ ਏ ਅਲੀ ਅਸਗਰ ਨੂੰ ਨਹੀਂ ਵੇਖਿਆ, ਬਾਬਾ ਜੁਦਾਈਆਂ ਕਦੋਂ ਮੁਕਣਗੀਆਂ। ਉਹ ਬੋਲ ਕੇ ਕਹਿਣ ਲੱਗਾ ਹੁਸੈਨ ਅਲੀ ਅਕਬਰ ਕਿੱਥੇ ਵੇ? ਉਹ ਆਂਦੀ ਸੀ ਮੇਰਾ ਅਲੀ ਅਕਬਰ ਨੂੰ ਸਲਾਮ ਦੇਈ। ਮੇਰੇ ਇਮਾਮ ਆਂਦੇ ਆ ਮੈਂ ਤੈਨੂੰ ਅਲੀ ਅਕਬਰ ਕੋਲ ਲੈ ਚੱਲਾਂ। ਜਿਸ ਵੇਲੇ ਉਹ ਕਾਸਦ ਨੂੰ ਨਾਲ ਫੜਿਆ ਅਲੀ ਅਕਬਰ ਦੀ ਲਾਸ਼ ਤੇ ਮੇਰੇ ਹੁਸੈਨ ਲੈ ਗਏ ਨੇ। ਮੇਰੇ ਇਮਾਮ ਆਂਦੇ ਨੇ ਉੱਠੋ ਪੁੱਤਰਾ ਮੇਰੀ ਧੀ ਮਦੀਨੇ ਦੇ ਅੰਦਰ ਤੇਰਾ ਇੰਤਜ਼ਾਰ ਵੀ ਕਰਦੀ ਏ। ਹਜ਼ਰਾਤ ਜਿਸ ਵੇਲੇ ਮੇਰੇ ਇਮਾਮ ਨੇ ਖੈਮੇ ਦੇ ਅੰਦਰ ਆ ਕੇ ਖੱਤ ਸਾਰਿਆਂ ਨੂੰ ਸੁਣਾਇਆ ਲੋਕਾਂ ਹਰ ਅੱਖ ਵਿੱਚ ਆਸੂ ਜਾਰੀਏ। ਜਦੋਂ ਖਤ ਸਕੀਨਾ ਨੇ ਸੁਣਿਆ ਤੇ ਮਦੀਨੇ ਵੱਲ ਮੂੰਹ ਕਰਕੇ ਗਿਆ, ਬਾਜੀ ਚੰਗਾ ਹੀ ਕੀਤਾ ਨਾਲ ਨਹੀਂ ਆਈ, ਮੈਂ ਜਦੋਂ ਮਦੀਨੇ ਆਵਾਂਗੀ ਮੈਂ ਦੱਸਾਂਗੀ ਕਿਸਰਾ ਮੇਰੇ ਚਾਚੂ ਅਬਾਸ ਦੇ ਬਾਜੂ ਕਲਮ ਹੋਏ ਸਨ, ਕਿਸਰਾ ਅਲੀ ਅਸਗਰ ਦੇ ਹਲਕ ਵਿੱਚ ਤੀਰ ਵੱਜਾ ਸੀ। ਮੇਰੇ ਇਮਾਮ ਜਿਹੜੇ ਨੇ ਸਾਰਿਆਂ ਨੂੰ ਤਸੱਲੀ ਦੇ ਕੇ ਜਿਸ ਵੇਲੇ ਘੋੜੇ ਤੇ ਸਵਾਰ ਹੋ ਗਏ, ਮੇਰੇ ਇਮਾਮ ਨੇ ਘੋੜੇ ਨੂੰ ਅੱਡੀ ਮਾਰੀ ਘੋੜਾ ਨਹੀਂ ਚੱਲਦਾ। ਮੇਰੇ ਇਮਾਮ ਨੇ ਘੋੜੇ ਨੂੰ ਅੱਡੀ ਮਾਰੀ ਘੋੜਾ ਨਹੀਂ ਚੱਲਦਾ। ਮੇਰੇ ਇਮਾਮ ਨੇ ਥੱਲੇ ਧਿਆਨ ਮਾਰਿਆ ਤੇ ਹੁਸੈਨ ਦੀ ਛੋਟੀ ਜੀ ਬੱਚੀ ਹੱਥ ਬੰਨ ਕੇ ਖੜੀ ਏ। ਆਂਦੀ ਏ ਬਾਬਾ ਇੱਕ ਮਸਲਾ ਦੱਸ ਦਿਓ। ਹੁਸੈਨ ਥੱਲੇ ਉਤਰ ਕੇ ਆਂਦੇ ਨੇ ਬੇਟਾ ਕਿਹੜਾ ਮਸਲਾ ਈ? ਬਾਬਾ ਲੋਕੀ ਯਤੀਮ ਕਿਨੂੰ ਆਂਦੇ ਨੇ? ਬਾਬਾ ਲੋਕੀ ਯਤੀਮ ਕਿਨੂੰ ਆਉਂਦੇ ਨੇ? ਹੁਸੈਨ ਆਪਣੀ ਧੀ ਨੂੰ ਸੀਨੇ ਨਾਲ ਲਾਇਆ, ਫਰਮਾਇਆ ਬੇਟੀ ਨਾ ਪੁੱਛ, ਇਹ ਮੁਸੀਬਤ ਅਜ਼ੀਮ ਹੈ, ਮਰ ਜਾਏ ਜਿਸ ਦਾ ਬਾਪ ਵੋ ਬੱਚਾ ਯਤੀਮ ਹੈ, ਜਿਹਦਾ ਪਿਓ ਮਰ ਜਾਏ ਲੋਕੀ ਉਹਨੂੰ ਯਤੀਮ ਆਉਂਦੇ ਨੇ। ਫਰਮਾਇਆ ਬਾਬਾ ਫਿਰ ਕਿਉਂ ਮੈਨੂੰ ਯਤੀਮ ਕਰਕੇ ਤੂੰ ਚੱਲੇ ਹੋ? ਫਰਮਾਇਆ ਪੁੱਤਰ ਬੜੀ ਪਿਆਰੀ ਲੱਗਣੀ ਹੈ ਪਰ ਨਾਨੇ ਦਾ ਦੀਨ ਮੈਨੂੰ ਤੇਰੇ ਨਾਲ ਪਿਆਰਾ ਲੱਗ। ਹਜ਼ਰਤ ਬਾਪ ਦੀ ਮੁਹੱਬਤ ਧੀ ਦਾ ਪਿਆਰ ਹੁਸੈਨ ਦੇ ਦਿਲ ਵਿੱਚ ਹੈ। ਅੱਜ ਜਦੋਂ ਬਾਪ ਘਰੋਂ ਨਿਕਲਣ ਤੇ ਛੋਟੀਆਂ ਛੋਟੀਆਂ ਧੀਆਂ ਅੱਗੇ ਹੱਥ ਕਰ ਲੈਣ, ਬਾਬਾ ਮੈਂ ਨੀ ਤੈਨੂੰ ਜਾਣ ਦੇਣਾ, ਤੇ ਪਿਓਵਾਂ ਦੇ ਰੂੰਗਲੇ ਖਲੇ ਹੋ ਜਾਂਦੇ ਨੇ ਤੇ ਸੀਨੇ ਨਾਲ ਲਾ ਕੇ ਆਉਂਦੇ ਨੇ, ਨੀ ਮੇਰੇ ਹੁੰਦੇ ਆ ਤੂੰ ਕਿਉਂ ਰੋ, ਮੇਰੇ ਹੁੰਦਿਆਂ ਤੂੰ ਕਿਉਂ ਰੋਂਦੀ, ਮੈਂ ਤੇਰੇ ਸਿਰ ਤੇ ਮੈਂ ਖਬਰਦਾਰ ਜੇ ਰੋਈ। ਹਜ਼ਰਤ ਹੁਸੈਨ ਦੀ ਬੱਚੀ ਵੱਲ ਵੇਖੋ, ਮੇਰੇ ਲਜਪਾਲ ਬੱਚੀ ਨਾਲ ਪਿਆਰ ਵੀ ਕਰਦੇ ਨੇ ਤੇ ਹੱਥ ਬੰਨ ਕੇ ਸਕੀਨਾ ਕਹਿੰਦੀ ਹੈ ਬਾਬਾ ਮੇਰਾ ਤੇਰੇ ਬਗੈਰ ਗੁਜ਼ਾਰਾ ਨਹੀਂ। ਲੇਕਿਨ ਫਿਰ ਸੈਯਦ ਨਬੀ ਦੇ ਦੀਨ ਦੇ ਪਰਚਮ ਨੂੰ ਬੁਲੰਦ ਕਰਨ ਦੀ ਖਾਤਰ ਆਪਣੀ ਬੱਚੀ ਦੇ ਸਿਰ ਤੇ ਪਿਆਰ ਦੇ ਕੇ ਤੇ ਮੇਰੇ ਇਮਾਮ ਕਰਬਲਾ ਵੱਲ ਰੁਖ ਕੀਤਾ। ਇਹ ਸਿਰਫ ਫਾਤਮਾ ਦੇ ਲਾਲ ਦਾ ਹੌਸਲਾ ਹੈ, ਏਡੀ ਵੱਡੀ ਕੁਰਬਾਨੀ ਕੋਈ ਨਹੀਂ ਦੇ ਸਕਦਾ। ਉਸਕੀ ਹਿੰਮਤ ਪਰ ਅਲੀ ਸ਼ੇਰ ਖੁਦਾ ਕੋ ਨਾਜ਼ ਹੈ, ਉਸ ਨਵਾਸੇ ਪਰ ਮੁਹੰਮਦ ਮੁਸਤਫਾ ਕੋ ਨਾਜ਼ ਹੈ, ਸਜਦੇ ਤੋਂ ਸਭ ਨੇ ਕੀਏ ਇਸਕਾ ਨਯਾ ਅੰਦਾਜ਼ ਹੈ, ਇਸਨੇ ਵੋ ਸਜਦਾ ਕੀਆ ਜਿਸ ਪਰ ਖੁਦਾ ਕੋ ਨਾਜ਼ ਹੈ। ਅਲਹਮਦੁਲਿਲਾਹ ਰੱਬਿਲ ਆਲਮੀਨ। ਸਭ ਹਜ਼ਰਾਤ ਖੜੇ ਹੋ ਕੇ ਸਲਾਮ ਪੜ੍ਹ ਲਓ। ਮੁਸਤਫਾ ਜਾਨੇ ਕੋ ਸਲਾਮ ਸ਼ਮਾ ਬਜ਼ਮੇ ਬੇਲਾ ਸਲਾਮ ਸ਼ਮਾ ਬਜ਼ਮੇ ਬੇਲਾ
پتلے پتلے گلے قدس کے پتے آ ان لبوں کے نزاکت پیلا کو سلا مصطفیٰ جان رحمت پیلا کو سلا شمع بزم ہدایت پہ السلام میں میم دال السلام بے نظیر بے مثال اے خدا اور خدائی کے لاڈلے پیارے رسول یہ سلامیں آج زانا ہو اللهم صل على سيدنا مولانا محمد وعلى ال سيدنا مولانا محمد المدني جودي والكرم وبارك وسلم صلي عليه اللهم ربنا ظلمنا انفسنا وان لم تغفر لنا وترحمنا لنكونن من الخاسرين ربنا آتنا في الدنيا حسنة وفي الآخرة حسنة وقنا عذاب النار وقنا عذاب القبر وقنا عذاب الحشر وقنا حساب الميزان اے مولا کریم سب دوستاں دی ذکر حسین دی محفل وچ بیٹھنا اپنی بارگاہ اندر قبول فرما ذکر اہل بیت دا صدقہ ساڈے سب دے صغیرہ کبیرہ گناہاں نوں معاف فرما آئندہ سال سب نوں گناہاں تو بچنے دی توفیق نصیب فرما یا الہی جڑے بے اولاد نے صدقہ علی دے بچیاں دا انہاں نوں اولاد عطا فرما جنہاں دی صرف تیاں نے مولا کریم انہاں نوں پتر وی عطا فرما جنہاں دی بچیاں جوان نے رشتیاں دے سلسلے وچ پریشان نے انہاں غریباں دی ماڑیاں دی اپنے غیب دے خزانے چ مولا مدد فرما اے مولا کریم بالخصوص جنہاں دوستاں نے محمد فیاض صاحب اور دیگر انہاں دے معاونین نے بزم سجائیے سب نو اجر عظیم عطا فرما سب دے گھراں وچ اپنی رحمت نزول فرما مولا کریم جدوں چند دن زندگی گزارن تو بعد جدوں جائیے تے سانوں حضور دے دیدار والی موت نصیب فرمانا مولا جیوندے جیوندے در رسول دی سانوں حاضری نصیب فرما حضور دی بارگاہ چ جا کے دس وسا سلام عرض کرنے دی توفیق نصیب فرما سانوں شریعت مصطفیٰ تے عمل کر کے زندگی گزارنے دی توفیق نصیب فرما اس مجمع وچ کچھ اچھے بھی حضرات ہون گے جنہاں دے والدین اس دنیا تو چلے گئے مولا انہاں دی بخشش فرما انہاں دی قبراں تے اپنی رحمتاں دا نزول فرما سب دیاں مشکلاں پریشانیاں دور فرما اس مسجد نو دن دگنی رات چگنی ترقی عطا فرما جڑے احباب اس مسجد نو آباد کرن دی کوشش کر رہے مولا انہاں دے گھراں نو آباد فرما صلی اللہ علیہ حبیب اسنا مولانا محمد والا علی وسلم اجمعین